तमीज नहीं सर केड़ा जुर्म पाया जे बस जुर्म कर डरना डरना यार पता नहीं लगता सोटी किने फड़ी आ पुलिस वेख के घबरा नहीं जाइदा हुंदा अल्लाह माफ करे तू इजी दस मेरा बरावा इजी टेंशन ना ले आखिर ओ भी मुजरम है जी। ना ना दस ओ ना दस यार साह ले लो काम केड़े निकले ये टाइम हले नहीं आया ना के की ला ये ना दस जवाई आ लिखना जी मैं जवाई लिखना नहीं आता लिख जवाई जी दवाई लिख के तो दाल दी जीम बना दे ते पढ़े हो ना सही दस सही ना दस मेरा जनाब गुड्डू है गुड्डू गुड्डू ही होना चाहिए वाह जी वाह किधर चले हैं ओके अंदर लोहे का कच्चा हैगा पीछे होके बैठ जा तफ्तीश हो रही है अपनी मर्जी का नाम लिख लवी लिख लो जी ताड़े हाथ कलम चढ़ी आ बिल्लू मोरी मेरा यार आई बचपन में मर गया बिल्लू ओदी छेड़ है बिल्लू मोरी चलो खैर है उम्र कितनी है उम्र जनाब उम्र कितनी है गला ना कर उम्र कितनी है 40 साल 40 साल बिल्लू आसा किस गल दा लगता बड़ा चंगा वेला इंसान दिल नहीं करदा मैं पर्चा कटा मैं मैं ड्रामा करन आया या बॉर्डर ते आया ओए मरो निकलो बाहर बाल साहब का नाम बाबा जी नहीं तू मेरा क्यों सौन वाला दिन बनाउंदे आ बाबा जी ओना दा के एडा प्यार मैं ताडे बुए को जंज मोड़ के लाया मैं ना साडे बुए को जंज मोड़ के लाया ए यार ए की लिखा दी तई ची बीची दे विच कट दित्ता जी कट दित्ता अब्बा जी दा नाम जी हां जी की असमतुल्लाह असमतुल्लाह हा हा उस नु इस गल दा पता है कोई कन्फर्मेशन लेटर जमया किथे वेड़े च वो अंदर समान पिया ही अम्मी मेरी कहंदी चलो इत्थे ही हो जाओ ठीक है मैं कहा हुण वड्डे नाल जिद करदा बंदा चंगा लगदा जी वेड़े जमया कमरे दे विच समान ज्यादा आई ए विच किदा लिखी जाना यार मैं इची विच मैं होया लो मैं जमया जी लाहौर अच्छा जी अच्छा अम्मी मेरी शाहकोट सी बड़ा प्रेशर भी तेरी मां अम्मी जी दा नाम की आई देखे मैं मुजाहिद औरत दा नाम की सी की नाम है जी मैंने थाने ही लायो नहीं नहीं अम्मी जी दा नाम की आई अम्मी दा जी कुरशैद बीबी कुरशैद बीबी ते अगे चोर सा मैं फुआरा बना दिता है चल बाजर चल बाजर चल बाजर बेवकूफ हमें कल बधाई जाती वो
जी बबर शेरा आए की ना बबर शेरा वाली गल पूरे ने तुसी ढिले हो दुपट्टा मारी दा हुंदा बेवकूफ बनावे चल जा सोनिया अस इस घर दे विच ही आ इते मेरे हाल किदे बैठना इते आए की रहा शराब दी बोतल किन्ने दी आ 600 दी तेनू किस तरह पता हो दफा हो जा अच्छा दफा हो मैं तेरे ना प्यार ना गल करना कोई बदतमीजी करना तू मैं जानना नहीं मैं बड़ा सख्त बंदा चबल जाई ना चरस पींदे आवे कदी किधरे शर्म नहीं आती कानून च रह के चल दफा अंदर अंदर दफा हो वे ना किवें आ तू है तेनू हया नहीं आंदी तेनू हया नहीं आंदी ਗੱਲਾਂ ਵੇਖ ਕਰਦਾ ਗੱਲਾਂ ਵੇਖ ਕਰਦਾ ਮਨ ਨਾ ਸੋ ਮਨ ਨਾ ਸੋ ਤੇ ਦੱਸਾਂ ਹੁਣ ਮੈਂ ਦੱਸਾਂ ਹੁਣ ਮੈਂ ਤੈਨੂੰ ਚਾਚਾ ਜੀ ਗੱਲ ਕੀ ਹੋਈ ਹੈ ਚਾਚਾ ਜੀ ਮੈਨੂੰ ਨਹੀਂ ਪਛਾੜਿਆ ਉਹ ਤੇਰਾ ਭਲਾ ਹੋ ਜਾਏ ਉਹ ਤੇਰਾ ਬੁਰਾ ਹੋ ਜਾਏ ਇਸ ਤੋਂ ਬੁਰਾ ਹੋਰ ਕੀ ਹੋਣਾ ਉਹ ਤੂੰ ਹੈ ਕੌਣ ਚੌਧਰੀ ਕਪੂਰ ਦਾ ਮੁੰਡਾ ਪਛਾਣਿਆ ਨਹੀਂ ਚੌਧਰੀ ਕਪੂਰ ਦਾ ਮੁੰਡਾ ਆਹੋ ਆਹੋ ਮਾਸ਼ਾਅੱਲਾ ਐਡਾ ਵੱਡਾ ਹੋ ਗਿਆ ਯਾਦ ਕਰੋ ਮੈਂ ਛੋਟਾ ਜਿਹਾ ਸਾਂ ਤੁਸੀਂ ਮੈਨੂੰ ਚੁੱਕ ਕੇ ਖੜਾਉਂਦੇ ਹੁੰਦੇ ਸੋ ਆਹੋ ਮੈਂ ਤੈਨੂੰ ਗਿੱਲਾ ਕਰ ਦਿੰਦਾ ਸਾਂ ਉਹ ਪੁਰਸਰਾਰ ਸ਼ਖਸ ਮੈਂ ਹਾਂ ਵੇਖੋ ਜ਼ਰਾ ਮੈਨੂੰ ਉਹ ਤੂੰ ਆ ਹਾਂ ਉਹ ਤਬਾਹ ਹੋ ਜਾ ਤੂੰ ਮੇਰੇ ਬੜੇ ਸੂਟ ਖਰਾਬ ਕੀਤੇ ਆ ਚਾਚਾ ਜੀ ਮਜ਼ਾਕ ਛੱਡੋ ਪੁੱਤ ਖੈਰ ਨਾਲ ਆਇਆ ਤੁਸੀਂ ਮੇਰੇ ਅੱਬੇ ਨਾਲ ਵਾਅਦਾ ਕੀਤਾ ਸੀ ਹਾਂਜੀ ਕਿ ਜਦੋਂ ਮੈਂ ਕੰਮ ਕਾਰ ਦੇ ਲੱਗ ਜਾਗਾ ਨੌਕਰੀ ਲੱਗ ਜਾਗਾ ਫਿਰ ਤੁਸੀਂ ਮੈਨੂੰ ਆਪਣਾ ਪੁੱਤਰ ਬਣਾ ਲਓਗੇ ਉਹ ਕਮਲਿਆ ਜਦੋਂ ਧੀਆਂ ਜਵਾਨ ਹੋ ਜਾਣੇ ਘਰਾਂ 'ਚ ਨਹੀਂ ਰੱਖੀਆਂ ਜਾਂਦੀਆਂ ਧੀ ਤੇ ਮਈਅਤ ਘਰ 'ਚ ਨਹੀਂ ਰੱਖੀ ਦੀ ਚਾਚਾ ਜੀ ਧੀ ਤੁਸੀਂ ਮੇਰੇ ਨਾਲ ਵਿਆਹ ਦਿਓ ਹਾਂਜੀ ਤੇ ਆਪਣੀ ਵੀ ਤਿਆਰੀ ਕਰੋ ਲਾਲਾ ਤੇਰੀ ਜ਼ਿੰਦਗੀ ਤਾਂ ਮੈਂ ਲਾਹੌਰ ਚੱਲਾ ਵਾਂ ਮੇਰੀ ਗੱਲ ਸੁਣ ਲੈ ਕਾਕਾ ਗੱਲ ਇਹ ਆ ਕਿ ਧੀ ਵਿਆਹਣੀ ਤੇਰੇ ਨਾਲ ਹੀ ਆ ਠੀਕ ਹੈ ਲੇਕਿਨ ਧੀ ਮੇਰੀ ਖਾਂਦੀ ਬਰਗਰ ਸੈਂਡਵਿਚ ਘੜੇ 'ਚ ਮੈਂ ਕਹਿੰਦਾ ਮੈਕਡੋਨਲਡ ਚੱਲਦੇ ਉੱਥੇ ਬਰਗਰ ਖਵਾ ਦਿੰਦੀ ਹੈ ਮੈਕਡੋਨਲਡਸ ਨਹੀਂ ਜਾਣਾ ਉਹ ਮਹਿੰਗੇ ਦਿੰਦੇ ਕੇਐਫਸੀ ਵਾਲਿਆਂ ਨੇ ਚੱਲਦੇ ਆ ਕੇਐਫਸੀ ਵਾਲਾ ਐਡਾ ਪਸੰਦ ਤੁਹਾਨੂੰ ਹਾਂਜੀ ਤੇ ਕੇਐਫਸੀ ਵਾਲਾ ਬਾਬਾ ਤੁਹਾਡਾ ਕੀ ਲੱਗਦਾ ਉਹ ਤਾਂ ਮੇਰਾ ਤੇ ਕੁਛ ਨਹੀਂ ਲੱਗਦਾ ਜਿਹੜਾ ਗੋਲਡੀ ਵਾਲਾ ਬਾਬਾ ਨਾ ਉਹਦਾ ਸਾੜਾ ਲੱਗਦਾ ਅੱਛਾ ਉਹ ਨੌਕਰੀ ਤੇ ਲੱਗ ਗਿਆ ਕਿਤੇ ਨੌਕਰੀ ਲੱਗਾ ਚਾਚਾ ਜੀ ਇਧਰ ਆਓ ਰੂਮ ਦਾ ਦੱਸਾਂ ਹੋਰ ਆਇਆ ਬੱਸ 'ਚ ਬਹਿ ਗਏ ਬੱਸ 'ਚ ਬਹਿ ਕੇ ਆ ਚਾਚਾ ਜੀ ਹਾਲਾਤ ਬਹੁਤ ਖਰਾਬ ਆ ਮੁਲਕ ਦੇ ਹਾਲਾਤ ਪੁੱਤੋਂ ਰਹਿ ਹੀ ਨਹੀਂ ਅਫਰਾ ਤਫਰੀ ਦਾ ਆਲਮ ਹਾਏ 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 ਬੱਸ ਦੇ ਵਿੱਚ ਇੱਕ ਬਾਬਾ ਚੜਿਆ ਕੰਡਕਟਰ ਕਹਿੰਦਾ ਬਾਬਾ ਜੀ ਅੱਗੇ ਚੱਲ ਜਾਓ ਅੱਗੇ ਗਿਆ ਡਰਾਈਵਰ ਕਹਿੰਦਾ ਪਿੱਛੇ ਚੱਲ ਜਾਓ ਦੋ ਕੁ ਚੱਕਰ ਲਾਏ ਬਾਬੇ ਨੇ ਹਾਂਜੀ ਬਾਬਾ ਆ ਕੇ ਕਹਿੰਦਾ ਯਾਰ ਮੈਂ ਪੈਦਲ ਹੀ ਜਾਣਾ ਮੈਨੂੰ ਲਾ ਹੀ ਦਿਓ ਹਾਲਾਤ ਐਸੇ ਆ ਗਏ ਪੁੱਤ ਬਾਦ ਇੱਦਾਂ ਹੀ ਹੈ ਇਸੇ ਗੱਲ ਤੋਂ ਮੈਨੂੰ ਵੀ ਕਰੈਕਟਰਾਂ ਨੇ ਕੁੱਟਿਆ ਕਿਉਂ ਮੈਂ ਜਾਣਾ ਹੀ ਫੈਸਲਾਬਾਦ ਅੱਛਾ ਮੈਂ ਅਗਲੀ ਸੀਟ ਤੇ ਭੱਜ ਕੇ ਬਹਿ ਗਿਆ ਕਰੈਕਟਰ ਕਹਿੰਦਾ ਬਾਬਾ ਜੀ ਪਿੱਛੇ ਆ ਜਾਓ ਮੈਂ ਕਿਹਾ ਕਾਕਾ ਅਗਲਾ ਹਿੱਸਾ ਨਹੀਂ ਜਾਣਾ ਮੈਂ ਲਾਹ ਨੇ ਕੁੱਟਿਆ ਨੌਕਰੀ ਮਿਲ ਗਈ ਚਾਚਾ ਜੀ ਕਿੱਥੇ ਨੌਕਰੀ ਬੜੀ ਅੱਛੀ ਮਿਲ ਗਈ ਥਾਣਾ ਨਿਊ ਟਾਊਨ ਸਬ ਇੰਸਪੈਕਟਰ ਲੱਗ ਗਿਆ ਥਾਣਾ ਨਿਊਟਾਊਨ ਪਿੱਛੇ ਓਏ ਉੱਥੇ ਤਾਂ ਮੇਰੇ ਵੀ ਭਤੀਜੇ ਲੱਗੇ ਆ ਇੱਕ ਇੱਕ ਥਾਣੇ 'ਚ ਤਿੰਨ ਤਿੰਨ ਇੰਸਪੈਕਟਰ ਲੱਗ ਰਹੇ ਆ ਮੇਰਾ ਖਿਆਲ ਕਿੰਨੀ ਲੁੱਟ ਪੈ ਗਈ ਆ ਮੇਰਾ ਖਿਆਲ ਦੂਜੇ ਥਾਣੇ ਦੀ ਛੱਤ ਪੈ ਰਹੀ ਆ ਉਹ ਮੇਰੇ ਭਤੀਜੇ ਲੱਗੇ ਉੱਥੇ ਮੈਂ ਇਮਤਿਹਾਨ ਦਿੱਤਾ ਚਾਚਾ ਜੀ ਬਗੈਰ ਸਿਫਾਰਿਸ਼ ਦੇ ਮੈਰਿਟ ਤੇ ਮੈਂ ਸਬ ਇੰਸਪੈਕਟਰ ਹੋਇਆ ਉਹ ਕਿਹੜੇ ਮੁੰਡਿਆਂ ਮੈਨੂੰ ਸ਼ਕਲ ਦਿਖਾ ਮੈਂ ਹੁਣ ਪਛਾਣ ਲੈਣੀ ਇੱਕ ਮੇਰਾ ਭਤੀਜਾ ਜਿਹਦੀ ਸ਼ਕਲ ਸ਼ੁਰਲੀ ਵਰਗੀ ਆ ਅੱਛਾ ਤੇ ਦੂਜਾ ਮੇਰਾ ਭਤੀਜਾ ਉਹਦਾ ਸੇਬੇ ਵਾਲਾ ਬੰਬ ਨਹੀਂ ਉਦਾਂ ਦਾ ਮੂੰਹ ਉਹ ਹਾਂ ਤੇ ਸਹੀ ਮੈਂ ਵੇਖਿਆ ਤੇ ਸਹੀ ਵੀ ਅਫਸਰ ਲੱਗੇ ਵੀ ਹੋਇਆ ਕਿ ਨਹੀਂ ਇਹ ਕੈਸੇ ਚੋ ਇੱਕ ਹਵਾਲਦਾਰ ਲੱਗਾ ਉਹ ਮੈਂ ਕਿਹਾ ਭਤੀਜਿਓ ਜੀ ਚਾਚਾ ਜੀ ਉਹ ਪੁੱਤ ਬਾਹਰ ਦਾ ਹੋ ਜੀ ਚਾਚਾ ਜੀ ਓਏ ਆ ਵੇਖੋ ਕੀ ਕਹਿੰਦਾ ਮੈਨੂੰ क्यों है अपने फौजी मारी दलील दिया बच्चे तलाशी ले तलाशी ले जरा शक्लों ही चोर लगता अच्छा चरस वेचना ना आवे ना कर तू यार बच्चा ना आवे।